ते चट्टन माल वगाना गूंगी पर जा बोले राजे कहा जमाना गूंगी पर जा बोले राजे कहा जमाना मूहो राम बगल विच छुरिया मूहो राम बगल विच छुरिया उपरों बन दे सच्चे वैजे हो जाई कोको ओ हो जे कोको दे बच्चे वैजे हो जाई कोको ओ हो जे कोको दे बच्चे वैजे हो जाई कोको खातर नित नमे दिन लीडर दल बदलाउंदे कुर्सी खातर नित नमे दिन नेता दल बदलाउंदे लड़कां नू की दोष जदों के अफसर कुंडियां लाउंदे लड़कां नू की दोष जदों के अफसर कुंडियां लाउंदे तूफ लगा के करन आरती तूफ लगा के करन आरती अज कोई सामी फसे बैजे हो जाई कोको ओ हो जे कोको दे बच्चे बैजे हो जाई कोको ओ हो जे कोको दे बच्चे बैजे हो जाई लागी सेल कटाते रेट दस आला पांच नू दस आला पांच नू डिपू खुल गया डिपू भाई साहब कादा डिपू खुल गया सरकारी महकमे दे अफसर ते कर्मचारी बाजार नालो सस्ते रेटा ते लै जा 300 रुपए पटवारी 200 रुपए सिविल सर्जन होमगार्ड वाले 10 रुपए दर्जन लागी सेल कटाते रेट दस आला पांच नू सरकारी डॉक्टर दा की रेट है 200 रुपए 200 रुपए 200 रुपए चंगा फिर ये दस भी विच गुण केड़े केड़े आ ऐ कमला डॉक्टरां च भी कदे गुण हुंदे ने तू ये पुछ करदा की है की करदा देखो जी सरकारी हस्पताल चो फड़िया होया डॉक्टर है सरकारी दवाइयां बेचण दे मामले च पूरा मास्टर है डॉक्टर ये किन्ना क वधिया है इस गल दी मूंह बोल दी तस्वीर है हुण तक 26 मरीजां नूं चैक कर चुके है जी चो 25 तां मर गए एक दी हालत गंभीर है हस्पताल दे मरीजां नूं रजमी शराब पीण वास्ते कहिंदा है बस ये सरकारी कागजा तो डॉक्टर है पर महीने चो 25 दिन आप ही बीमार रहता है बाकी तेन खरीद के पता लग जूगा लै जाओ 10 डॉक्टर मंगवाए सी 9 बिक एक पीस रह गया ये भी बिक जूगा 10 आला 5 नो अरे पुत्त हां जी मंत्री दा की रेट है मंत्रियों दे रेट तो महकमे मुताबक ने माई तेनू केड़ा मंत्री चाहिए 10 क्विंटल मंत्री पे ने अपने कोले वे पुत मैनू तो ईमानदार ते देशभक्त मंत्री चाहिए ईमानदार ते देशभक्त मंत्री साडी दुकान ते की करना होगा नाले ईमानदारी ते मंत्री कदे इकट्ठे होए ने साडी दुकान ते सारा 2 नंबर दा माल है 2 नंबर दा 10 वाला 5 नू ला लो गफे गफे कुमान साहब तुसी साडी दुकान ते एक बढ़िया गीतकार दे यार अच्छा अच्छा गीतकार चाहिए रामू ओए आ होमगार्ड वाले ढोल दे परले पासे बोरी पईया गीतकारां दी भरी चकले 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 ए ला ला इत्थे ला ला ए आ लो कुमान साहब गीत कर लो ए पढ़े लिखा किन्ना का मैं कहना कमाल करिए नु गीतकारी वास्ते भी पढ़ लिखण दी लोड़ पैंदी है बस तीर तुका चाहिदा हुंदा नहीं मेरा मतलब सी गुण किन्ने कने गुण गुणा दी गुथली है नाले गीतकारां पल्ले गुणा तो बिना हुंदा भी की है नाले तुसी कंपनी वाले इन्हां नु दिंदे भी की हो होता है हां हां गुण मैं इत्थों सुन लो देखो जी पाकिस्तानी गीतां दी बड़ी वधिया मुरम्मत कर दिंदा वाह किसे दे लिखे हुए गीत बड़ी सफाई नाल अपना नाम भर दिंदा वाह वाह कलाकारां दी चमचागिरी इन्नी करदा है एक कलाते दी इत्थे एक कलाकारां दे दफ्तरां च रहिंदी है मोणा मूहे गीत लिखदा है इहदे गीतां नू सामण वास्ते कापियां दी नहीं होर बड़े बड़े स्टोरां दी लोड़ पैंदी है अच्छा अच्छा कर लोगे ना प्रबंध कर लोगे आ लो किसे दा आईडिया चोरी ना करे वाह या थोथों किसे गीत नू रिकॉर्ड करवाउण दे पैसे मंग जी ओ वेरी गुड या फिर किसे कैसेट दे फोटो लवाउण वास्ते कह दे ओ वेरी गुड ओरे मेरी दुकान दे वापस कर जो आउण जाण दा किराया दूंगा इहदे नाल 10 पाकिस्तानी कैसेटां फ्री दित्ती जाणगीआं इह कदे वास्ते इन्हां कैसेटां दे गीतां ने मरम्मत करने ने लै के जाओ चलो चलो सारी दुकान ही चोरां दी है साडे कोले दो किस्म दे चोर ने एक प्राइवेट चोर एक सरकारी चोर केड़े चाहिदे ने सरकारी चाहिदे जी अच्छा सरकारी चाहिदे ने रामू ओए आ दो काले कच्छे कढ के लिया अंदरों हाँ हाँ लिया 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 आ लो जी आ दो काले कच्छे सरकारी चोर ने इन्हां दे नाल चार काले कच्छे फ्री दित्ते जाणगे अच्छा जी इन्हां दी गरंटी की है जी इन्हां दी गरंटी ए है जिहड़े पिंड दे विच वी ए वारदात करन जाणगे उस पिंड दे लोक इन्हां नूं फड़ नहीं सकदे अजी जे भला फड़ लैण जी फिर घबराउण दी गल इन्हां नूं पुलिस वाले आप ही छड़ा लैंदे ने लै जा लै जा लै जा सेल सेल ला लो गफे गफे लै गया रह गया सो रह गया बाद च पछताओगे 10 आला 5 10 आला 5 10 आला 5
ਉਹ ਲੁੱਡਣਾ ਮਾਸਟਰ ਜੀ ਦਾ ਕੀ ਹਾਲ ਹੈ? ਕਿਹਨਾਂ ਦਾ? ਮੇਰੇ ਡੈਡੀ ਜੀ ਦਾ। ਹਾਂ ਹਾਂ, ਕਿੱਦਾਂ ਹੁਣ ਸ਼ਰਾਬ ਪੀਂਦੇ ਕਿ ਛੱਡਦੀ? ਲੈ ਸ਼ਰਾਬ ਦੀ ਸੁਣ ਲਾ। 2 ਮਹੀਨੇ ਪਹਿਲਾਂ ਦੀ ਗੱਲ ਹੈ, ਮੇਰੀ ਮੰਮੀ ਮੈਨੂੰ ਕਹਿੰਦੀ ਪੁੱਤ ਲੋਕਾਂ ਦੇ ਤਵੇ ਲਾਉਂਦਾ ਫਿਰਦਾ, ਲੋਕਾਂ ਨੂੰ ਸੁਧਾਰਦਾ ਫਿਰਦਾ, ਕਦੇ ਆਪਣੇ ਡੈਡੀ ਜੀ ਬਾਰੇ ਸੋਚਿਆ? ਆਹੋ। ਮੈਂ ਕਿਹਾ ਕੀ ਗੱਲ ਹੋ ਗਈ ਮੰਮੀ ਜੀ? ਕਹਿੰਦੀ ਸਕੂਲ ਜਾਂਦੇ ਨੇ ਹਰ ਰੋਜ਼ ਸ਼ਰਾਬ ਪੀ ਕੇ ਆ ਜਾਂਦੇ ਨੇ। ਅੱਛਾ। ਮੈਂ ਕਿਹਾ ਤਾਂ ਗੱਲ ਹੀ ਕੋਈ ਨਹੀਂ, ਛੋਟੀ ਜਿਹੀ ਸਕੀਮ ਹੈ, ਤੁਸੀਂ ਕਹਿ ਦਿਆ ਕਰੋ ਵੀ 9 ਵਜੇ ਤੋਂ 4 ਵਜੇ ਤੱਕ ਸਕੂਲ ਲੱਗਦੇ ਨੇ, 4:15 ਵਜੇ ਤੁਸੀਂ ਇੱਥੇ ਘਰੇ ਆਉਣੇ ਚਾਹੀਦੇ ਹੋ, ਨਹੀਂ ਤੁਹਾਡਾ ਦਾਣਾ ਪਾਣੀ ਬੰਦ। ਫਿਰ ਸਕੀਮ ਤਾਂ ਸਿੱਧੀ ਪੈ ਗਈ ਜੀ, ਡੈਡੀ ਆਪਣੇ ਸਹੀ 4:15 ਵਜੇ ਘਰੇ ਆ ਜਾ ਕਰਨ, ਪੀਣ ਦਾ ਮੌਕਾ ਹੀ ਨਾ ਮਿਲਿਆ ਕਰੇ। ਠੀਕ ਹੈ। 15 ਦਿਨਾਂ ਬਾਅਦ ਮੈਂ ਫਿਰ ਘਰੇ ਗਿਆ। ਮੇਰੇ ਡੈਡੀ ਜੀ ਮੈਨੂੰ ਕਹਿੰਦੇ ਪੁੱਤ ਤੈਨੂੰ ਮੈਂ ਇਸ ਕੰਮ ਵਾਸਤੇ ਪੜ੍ਹਾਇਆ ਲਿਖਾਇਆ ਵੀ ਤੂੰ ਹੀ ਵੱਡਾ ਹੋ ਕੇ ਮੈਨੂੰ ਦੁੱਖ ਦੇਵੇਂ। ਠੀਕ ਹੈ। ਮੈਂ ਕਿਹਾ ਕੀ ਗੱਲ ਹੋ ਗਈ ਡੈਡੀ ਜੀ? ਫਿਰ ਕਹਿੰਦੇ ਤੂੰ ਯਾਰ ਕਿਹਾ ਪੁੱਠੀ ਜੀ ਸਕੀਮ ਦੱਸ ਗਿਆ ਤੇਰੀ ਮੰਮੀ ਨੂੰ, ਹੈ ਮੈਨੂੰ ਤਾਂ ਪੀਣ ਨਹੀਂ ਦਿੰਦੀ, ਕਹਿੰਦੀ 4:15 ਵਜੇ ਇੱਥੇ ਆ ਜਾ ਕਰੋ। ਉਹ ਮੈਂ ਕਿਹਾ ਗੱਲ ਹੀ ਕੋਈ ਨਹੀਂ, ਛੋਟੀ ਜੀ ਸਕੀਮ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਅੱਛਾ। ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਜਿਸ ਦਿਨ ਤੁਹਾਡਾ ਸ਼ਰਾਬ ਪੀਣ ਦਾ ਮੂਡ ਬਣੇ, ਮੇਰੀ ਮੰਮੀ ਨੂੰ ਕਹਿ ਦਿਆ ਕਰੋ ਵੀ ਪੰਜਾਬ ਦੇ ਸਾਰੇ ਮਾਸਟਰਾਂ ਨੇ ਚੰਡੀਗੜ੍ਹ ਧਰਨਾ ਦੇਣ ਜਾਣਾ, ਚੰਡੀਗੜ੍ਹ ਸਸਤੀ ਹੈ, ਉੱਥੇ ਲਾਇਆ ਕਰੋ ਘੁੱਟ ਘੁੱਟ। ਸਕੀਮ ਕਾਹਦੀ ਦੱਸੀ ਯਾਰ, ਸਿਆਪੇ ਹੀ ਖੜਾ ਕਰ ਲਿਆ। ਕਿਉਂ, ਕੀ ਗੱਲ ਹੋਈ? ਆ ਪਰਸੋਂ ਚੌਥੇ ਮੈਂ ਘਰ ਗਿਆ, ਮੈਂ ਮੰਮੀ ਜੀ ਨੂੰ ਆਖਿਆ, ਮੈਂ ਕਿਹਾ ਮੰਮੀ ਸਤਿ ਸ਼੍ਰੀ ਅਕਾਲ, ਡੈਡੀ ਜੀ 5 ਵਜੇ ਅਜੇ ਆਏ ਨਹੀਂ। ਕਹਿੰਦੀ ਪੁੱਤ ਅੱਜ ਨਹੀਂ ਆਉਂਦੇ ਉਹ। ਮੈਂ ਕਿਹਾ ਕਿੱਥੇ ਗਏ ਹੋਏ ਨੇ? ਕਹਿੰਦੀ ਪੁੱਤ ਚੰਡੀਗੜ੍ਹ ਧਰਨਾ ਦੇਣ ਗਏ ਹੋਏ ਨੇ। ਮੈਂ ਕਿਹਾ ਅੱਛਾ, ਫਿਰ ਸ਼ਰਾਬ ਦਾ ਕੀ ਹਾਲ ਹੈ ਅੱਜ ਕੱਲ੍ਹ? ਛੱਡਤੀ? ਕਹਿੰਦੀ ਪੁੱਤ ਹੁਣ ਤਾਂ ਮੂੰਹ ਤੇ ਨਹੀਂ ਧਰਦੇ, ਟਾਈਮ ਹੀ ਨਹੀਂ ਮਿਲਦਾ। ਮੈਂ ਕਿਹਾ ਮੰਮੀ ਜੀ ਕੀ ਕਰਦੇ ਰਹਿੰਦੇ ਨੇ? ਕਹਿੰਦੀ ਪੁੱਤ ਮਹੀਨੇ 'ਚੋਂ 25-25 ਦਿਨ ਤਾਂ ਚੰਡੀਗੜ੍ਹ ਧਰਨਾ ਦੇਣ ਜਾਂਦੇ ਨੇ। ਓਏ, ਮਾਸਟਰਾਂ ਦੀ ਇੱਜ਼ਤ ਤਾਂ ਪਹਿਲਿਆਂ ਵੇਲਿਆਂ 'ਚ ਹੁੰਦੀ ਸੀ, ਅੱਜ ਕੱਲ ਮਾਸਟਰਾਂ ਦੀ ਇੱਜ਼ਤ ਕਿੱਥੇ ਰਹਿ ਗਈ? ਓਏ, ਇੱਜ਼ਤ ਦੀ ਗੱਲ ਸੁਣ ਲਾ, ਮੈਂ ਕਹਿੰਦਾ ਪਿੰਡਾਂ ਵਾਲੇ ਮਾਸਟਰਾਂ ਨੂੰ ਕੋਈ ਸਮਝਦੀ ਨਹੀਂ ਯਾਰ। ਕਿਉਂ? ਆ ਪਰਸੋਂ ਜਿਹੜਾ ਸਾਡੇ ਪਿੰਡ ਮਾਸਟਰ ਪੜਾਉਣ ਆਉਂਦਾ ਨਾ, ਉਹ ਕੁੱਤੇ ਨੇ ਵੱਢ ਲਿਆ। ਅੱਛਾ। ਕੋਲੇ ਸੱਦੇ ਕੱਟਣ ਲਈ ਬੈਠਾ ਸੀ, ਪਤਾ ਕੀ ਕਹਿੰਦਾ? ਕੀ ਕਹਿੰਦਾ? ਕਹਿੰਦਾ ਮਾਰ ਓਏ ਕੁੱਤੇ ਦੇ ਡੰਡਾ, ਅੱਜ ਇਹਨੇ ਮਾਸਟਰ ਵੱਢਿਆ, ਕੱਲ ਨੂੰ ਕਿਸੇ ਬੰਦੇ ਨੂੰ ਵੱਢੂ ਇਹ। ਇੱਕ ਕਾਲਜ ਦੇ ਮੁੰਡੇ ਇੱਕ ਵਾਰੀ ਪਾਸ ਬਣਾ ਕੇ ਨਾ ਤਾਂ 6-6 ਮਹੀਨੇ ਨਵਾਂ ਪਾਸ ਬਣਾਉਂਦੇ ਤੇ ਨਾ ਟਿਕਟ ਕਟਾਉਂਦੇ। ਜਦੋਂ ਵੀ ਕਦੇ ਉਹਨਾਂ ਨੂੰ ਕੰਡਕਟਰ ਟਿਕਟ ਪੁੱਛਦਾ ਤਾਂ ਉਹ ਕਹਿੰਦੇ ਬਹਿ ਜਾ ਓਏ, ਨਹੀਂ ਤਾਂ ਮੌਰ ਬਣਾ ਕੇ ਰਹੇਗਾ। ਅੱਖ ਕੇ ਕੰਡਕਟਰ ਕੀ ਕਰਦਾ, ਦੰਦ ਪੀ ਕੇ ਰਹਿ ਜਾਂਦਾ, ਖਚੀਚੀ ਵੱਟ ਕੇ ਰਹਿ ਜਾਂਦਾ। ਇੱਕ ਦਿਨ ਇੱਕ ਕਾਰਪ ਕੰਡਕਟਰ ਨੇ ਇੱਕ ਮੁੰਡੇ ਤੋਂ ਟਿਕਟ ਪੁੱਛ ਲਈ। ਮੁੰਡਾ ਕਹਿੰਦਾ ਮੈਂ ਟਿਕਟ ਕਟਾਉਣੀ ਨਹੀਂ, ਤੇ ਕੰਡਕਟਰ ਕਹਿੰਦਾ ਮੈਂ ਟਿਕਟ ਛੱਡਣੀ ਨਹੀਂ। ਲਓ ਕੁੰਡੀਆਂ ਦੇ ਸਿੰਘ ਫਸ ਗਏ, ਦੇਖਣਾ ਜਰਾ ਕੀ ਹੁੰਦਾ ਉੱਥੇ। ਓ ਕੰਡਕਟਰ ਤੇ ਸਟੂਡੈਂਟ ਖੈਬੜੇ ਤੇ ਨਾ ਮੁੰਡੇ ਟਿਕਟ ਕਟਾਉਣ, ਤੂੰ ਤੂੰ ਮੈਂ ਹੁੰਦਿਆਂ ਲੱਗ ਪਏ ਲੋਕ ਹਟਾਉਣ। ਹੋ ਗਈ ਬੱਸ ਗਈ ਖੜਸੀ, ਕਾਲਜ ਦੇ ਮੁੰਡੇ ਯਾਰੋ ਰਹੇ ਲੜਸੀ। ਲਾਲਾ ਲਾਲਾ ਹੋ ਗਈ ਬੱਸ ਗਈ ਖੜਸੀ, ਕਾਲਜ ਦੇ ਮੁੰਡੇ ਯਾਰੋ ਰਹੇ ਲੜਸੀ। ਲੋਕ ਕਹਿੰਦੇ ਗੱਲ ਨਾ ਵਧਾਓ ਮੁੰਡੇ ਓ, ਲੋਕ ਕਹਿੰਦੇ ਗੱਲ ਨਾ ਵਧਾਓ ਮੁੰਡੇ ਓ, ਛੇਤੀ ਛੇਤੀ ਟਿਕਟਾਂ ਕਟਾਓ ਮੁੰਡੇ ਓ। ਲੋਕ ਕਹਿੰਦੇ ਗੱਲ ਨਾ ਵਧਾਓ ਮੁੰਡੇ ਓ, ਛੇਤੀ ਛੇਤੀ ਟਿਕਟਾਂ ਕਟਾਓ ਮੁੰਡੇ ਓ। ਬੱਸ ਵਾਲੇ ਕਹਿੰਦੇ ਮੁਫ਼ਤ ਚੜਾਉਣਾ ਨੀ, ਮੁੰਡੇ ਕਹਿੰਦੇ ਅਸੀਂ ਟਿਕਟ ਕਟਾਉਣਾ ਨੀ। ਮਿੰਨਤਾਂ ਕਰੋਗੇ ਅਸੀਂ ਨਹੀਂ ਓ ਮੰਨਣੇ, ਮਿੰਨਤਾਂ ਕਰੋਗੇ ਅਸੀਂ ਨਹੀਂ ਓ ਮੰਨਣੇ। ਪਹਿਲਾਂ ਇੱਟਾਂ ਨਾਲ ਇਹਦੇ ਸ਼ੀਸ਼ੇ ਭੰਨਣੇ, ਇੰਜਣ ਚ ਰੇਤਾ ਪਾ ਕੇ ਸੀਟਾਂ ਤੋੜਾਂਗੇ, ਉਦੋਂ ਪਿੱਛੋਂ ਬੇਇੱਜ਼ਤੀ ਦੀ ਭਾਜੀ ਮੋੜਾਂਗੇ। ਸਾਡੇ ਨਾਲ ਮਹਿੰਗਾ ਪਊਗਾ ਤੁਹਾਨੂੰ ਵੈਰ ਬਈ, ਸਾਡੇ ਨਾਲ ਮਹਿੰਗਾ ਪਊਗਾ ਤੁਹਾਨੂੰ ਵੈਰ ਬਈ, ਪੈਂਚਰ ਕਰਾਂਗੇ ਤੇ ਸਾਰੇ ਟਾਇਰ ਬਈ। ਇੰਨੀ ਗੱਲ ਸੁਣ ਕੇ ਕੰਡਕਟਰ ਨੂੰ ਗੁੱਸਾ ਆ ਗਿਆ, ਗੁੱਸੇ ਦੇ ਵਿੱਚ ਅੱਖਾਂ ਲਾਲ ਕਰਕੇ ਟੂਲ ਦੇ ਵਿੱਚੋਂ ਰਾਰ ਕੱਢ ਲਿਆ। ਕਹਿੰਦਾ ਮੈਂ ਜੱਟ ਦਾ ਪੁੱਤ ਨਹੀਂ ਜੇ ਤੁਹਾਡੀ ਟਿਕਟ ਨਾ ਕੱਟੀ, ਤੂੰ ਤੂੰ ਮੈਂ ਹੁੰਦੇ ਗੱਡੀ ਅੱਗੇ ਤੋਰ ਲਈ, ਡਰਾਈਵਰ ਨੇ ਬੱਸ ਥਾਣੇ ਵੱਲ ਮੋੜ ਲਈ। ਤੂੰ ਤੂੰ ਮੈਂ ਹੁੰਦੇ ਗੱਡੀ ਅੱਗੇ ਤੋੜ ਲਈ, ਡਰਾਈਵਰ ਨੇ ਬੱਸ ਥਾਣੇ ਵੱਲ ਮੋੜ ਲਈ। ਅੱਖਾਂ ਅੱਖਾਂ ਵਿੱਚ ਮੁੰਡੇ ਰਹੇ ਤਾਰ ਸੀ, ਅੱਖਾਂ ਅੱਖਾਂ ਵਿੱਚ ਮੁੰਡੇ ਰਹੇ ਤਾਰ ਸੀ, ਇੱਕ ਪਾਸੇ ਚਾਕੂ ਦੂਜੇ ਪਾਸੇ ਰਾੜ ਸੀ, ਚੁੱਪ ਚਾਪ ਸਾਰੇ ਲੋਕੀ ਰਹੇ ਵੇਖ ਸੀ। ਹਾਏ, ਚੁੱਪ ਚਾਪ ਸਾਰੇ ਲੋਕੀ ਰਹੇ ਵੇਖ ਸੀ। ਇੰਨੇ ਵਿੱਚ ਲੱਗੀ ਬੱਸ ਦੀ ਬਰੇਕ ਸੀ, ਥਾਣਾ ਵੇਖ ਸਾਰਿਆਂ ਨੂੰ ਬਖਤ ਪੈ ਗਿਆ, ਥਾਣਾ ਵੇਖ ਸਾਰਿਆਂ ਨੂੰ ਬਖਤ ਪੈ ਗਿਆ। ਲਾਲਾ ਲਾਲਾ ਹੋ ਗਈ ਰੂਟ ਵਿੱਚ ਰਹਿ ਗਿਆ।
ਪੁਰਾਣਾ ਵੇਖ ਸਾਰਿਆਂ ਨੂੰ ਬਖਤ ਪੈ ਗਿਆ ਲਾਲਾ ਲਾਲਾ ਹੋ ਗਈ ਰੂਟ ਵਿੱਚੇ ਰਹਿ ਗਿਆ ਮੁਨਸ਼ੀ ਨੇ ਐਫ ਆਈ ਆਰ ਭਰਤੀ ਸਵਾਰੀਆਂ ਸਣੇ ਸੀ ਬਸ ਅੰਦਰ ਕਰਤੀ ਮੁਨਸ਼ੀ ਨੇ ਐਫ ਆਈ ਆਰ ਭਰਤੀ ਸਵਾਰੀਆਂ ਸਣੇ ਸੀ ਬਸ ਅੰਦਰ ਕਰਤੀ ਥਾਣੇਦਾਰ ਕਹਿੰਦਾ ਸਭ ਕੁਛ ਸਿਖਾਊਂਗਾ ਥਾਣੇਦਾਰ ਕਹਿੰਦਾ ਸਭ ਕੁਛ ਸਿਖਾਊਂਗਾ ਸਾਰੀਆਂ ਸਵਾਰੀਆਂ ਦੇ ਕੋਟਾ ਲਾਊਂਗਾ ਇੰਨਾ ਸੁਣ ਬੁੜੀਆਂ ਨੇ ਤਾਹਾਂ ਮਾਰੀਆਂ ਹਵਾਲਾ ਤੋਂ ਬਹਿ ਕੇ ਰੋਂਦੀਆਂ ਸਵਾਰੀਆਂ ਸੁਣ ਬੁੜੀਆਂ ਨੇ ਤਾਹਾਂ ਮਾਰੀਆਂ ਹਵਾਲਾਤ ਬਹਿ ਕੇ ਰੋਂਦੀਆਂ ਸਵਾਰੀਆਂ ਹੌਸਫੁੱਲ ਹੋਈ ਪਈ ਹਵਾਲਾ ਸੀ ਨੱਕੋ ਨੱਕ ਭਰੀ ਪਈ ਹਵਾਲਾ ਸੀ ਭੁੱਖੇ ਭਾਣੇ ਸਾਰਿਆਂ ਨੇ ਕੱਟੀ ਰਾਸੀ ਖਾ ਗਿਆ ਮੱਛਰ ਨਾ ਰਜਾਈ ਖੇਸ ਸੀ ਹੋ ਹੋ ਮੱਛਰ ਨਾ ਰਜਾਈ ਖੇਸੀ ਸੱਤ 51 ਵਾਲਾ ਪੈ ਗਿਆ ਕੇਸੀ ਪੈਸੇ ਦੇ ਕੇ ਯਾਰੋ ਜਾਨ ਛੁੜਾਈ ਸੀ ਪੈਸੇ ਦੇ ਕੇ ਯਾਰੋ ਜਾਨ ਛੁੜਾਈ ਸੀ ਮਹਿੰਗੀ ਪੈ ਗਈ ਮਾਨਾ ਬਸ ਦੀ ਲੜਾਈ ਸੀ ਮਹਿੰਗੀ ਪੈ ਗਈ ਮਾਨਾ ਬਸ ਦੀ ਲੜਾਈ ਸੀ ਮਹਿੰਗੀ ਪੈ ਗਈ ਮਾਨਾ ਬਸ ਦੀ ਲੜਾਈ ਸੀ ਕਿਤਰੀ ਵਾਲੇ ਕੇਲੇ ਗਾਡਰ ਕੇਲੇ ਗਾਡਰ ਕੇਲੇ ਉਹ ਕੀ ਰੇਟ ਲਾਏ ਬਈ ਕੇਲੇ 10 ਰੁਪਏ ਦਰਜਨ ਨੇ ਜੀ ਅੱਛਾ 10 ਰੁਪਏ ਦਰਜਨ ਬੜੇ ਸਸਤੇ ਆ ਐ ਕਰ ਇਹ 10 ਰੁਪਏ ਦਰਜਨ ਦੇ ਹਿਸਾਬ ਨਾਲ ਤੂੰ ਸਾਰੇ ਕੇਲੇ ਮੈਨੂੰ ਦੇ ਦੇ ਲੈ ਕਹਿੰਦੇ ਸਾਰੇ ਕੇਲੇ ਮੈਨੂੰ ਦੇ ਦੇ ਸਾਰੇ ਕੇਲੇ ਤੁਹਾਨੂੰ ਦੇ ਕੇ ਮੈਂ ਭੁੱਖੇ ਮਰਨਾ ਹੈ ਉਹ ਤੇਰੇ ਕੋਲੋਂ ਕੇਲੇ ਖਰੀਦ ਰਿਹਾ ਫਰੀ ਤਾਂ ਨਹੀਂ ਮੰਗ ਰਿਹਾ ਤੂੰ ਭੁੱਖਾ ਕਿਵੇਂ ਮਰੇਗਾ ਕਹਿੰਦਾ ਭੁੱਖਾ ਕਿਵੇਂ ਮਰੇਗਾ ਜੇ ਸਾਰੇ ਕੇਲੇ ਮੈਂ ਤੈਨੂੰ ਹੁਣੀ ਦੇਤੇ ਸਾਰਾ ਦਿਨ ਮੈਂ ਕੀ ਵੇਚੂੰਗਾ ਓਏ ਆ ਭਾਈ ਸਾਹਿਬ ਕੁੱਤਿਆਂ ਦੇ ਕੀ ਰੇਟ ਲਾਏ ਆ ਰੇਟ ਦੱਸ ਦਿੰਦੇ ਜੀ ਆ ਜਿਹੜਾ ਆਪਣੇ ਕੋਲੇ ਫਿਰਦਾ ਆ ਲਾਲ ਰੰਗ ਦਾ ਇਹਦਾ 100 ਰੁਪਏ ਰੇਟ ਹੈ ਜੀ ਉਹ ਜਿਹੜਾ ਉਹ ਮਧਰਾ ਜਿਹਾ ਫਿਰਦਾ ਉਹ ਚਿੱਟੇ ਰੰਗ ਦਾ ਪਰਲੇ ਪਾਸੇ ਉਹਦਾ 200 ਰੁਪਏ ਰੇਟ ਹੈ ਇੱਧਰ ਆ ਜਿਹੜੇ ਕੰਨ ਖੜੇ ਨੇ ਕਾਲੀਆਂ ਕਾਲੀਆਂ ਅੱਖਾਂ ਨੇ ਇਹਦਾ 300 ਰੁਪਏ ਰੇਟ ਹੈ ਜੀ ਅੱਛਾ ਇੱਕੋ ਤੁਸੀਂ ਪਿੱਛੇ ਬਿਠਾਇਆ ਜੀ ਕੁੱਤਾ ਕੁਰਸੀ ਤੇ ਬੜਾ ਮਰੀਅਲ ਜਿਹਾ ਸੜੀਅਲ ਜਿਹਾ ਹਾਂ ਖੁੱਟਦਲਾ ਜਹਾਂ ਉਹਦਾ ਕੀ ਰੇਟ ਹੈ ਉਹ ਤੁਹਾਡੇ ਬਸ ਤੋਂ ਬਾਹਰ ਹੈ ਉਹਦਾ ਰੇਟ ਬੜਾ ਮਹਿੰਗਾ ਜੀ ਬੜਾ ਮਹਿੰਗਾ ਉਹ 5000 ਰੁਪਏ ਦਾ ਕੁੱਤਾ ਜੀ ਕਮਾਲ ਹੈ ਜੀ ਇੰਨੇ ਸੋਹਣੇ ਸੋਹਣੇ ਕੁੱਤੇ ਜਿਹੜੇ ਉਹ ਸਸਤੇ ਉਹ ਮਰੀਅਲ ਜਿਹਾ ਖੁਰਦਰਾ ਜਿਹਾ ਕੁੱਤਾ 5000 ਦਾ ਇਹ ਕਿਉਂ ਉਹਦੇ 'ਚ ਗੁਣ ਬਹੁਤ ਨੇ ਉਹ ਮਾਲਕ ਦਾ ਵਫ਼ਾਦਾਰ ਹੈ ਅੱਛਾ ਜੀ ਵਫ਼ਾਦਾਰ ਹੈ ਚਲੋ ਫਿਰ ਤਾਂ ਲੈ ਹੀ ਲਿਓ ਪੈਸੇ ਲਿਓ ਲਿਓ ਜੀ ਹਾਂ ਜੀ ਹੁਣ ਇਹ ਤਾਂ ਦੱਸ ਦਿਓ ਵੀ ਇਹ ਵਫ਼ਾਦਾਰ ਕਿਵੇਂ ਆ ਵਫ਼ਾਦਾਰ ਆਏ ਆ ਜੀ 15 ਵਾਰੀ ਵੇਚਤਾ ਮੁੜ ਕੇ ਇੱਥੇ ਆ ਜਾਂਦਾ ਅਲਖ ਨਰੰਜਨ ਚੁਰਲੂ ਮੰਤਰ ਕੋਲ ਕਲੰਤਰ ਸੁਖੜ ਅੰਤਰ ਪੈਸਾ ਵੰਤਰ ਹਾਂ ਬਈ ਭਗਤਾ ਤੂੰ ਕਿਹੜੇ ਮਹਿਕਮੇ ਦਾ ਮਰੀਜ਼ ਹੈ ਬਾਬਾ ਜੀ ਮੈਂ ਮਾਸਟਰ ਹੈ ਜਿਹੜੇ ਮੇਰੇ ਨਾਲ ਮਾਸਟਰ ਲੱਗੇ ਸੀ ਉਹਨਾਂ ਕੋਲ ਸਕੂਟਰ ਨੇ ਮੋਟਰਸਾਈਕਲ ਨੇ ਕੋਠੀਆਂ ਨੇ ਪਰ ਮੇਰੇ ਕੋਲ ਅਜੇ ਵੀ ਉਹੀ ਟੁੱਟਾ ਜਿਹਾ ਸਾਈਕਲ ਹੈ ਬਾਬਾ ਜੀ ਕੋਈ ਪੈਸਾ ਕਮਾਉਣ ਦਾ ਰਾਹ ਦੱਸੋ ਫਿਕਰ ਨਾ ਕਰ ਬੱਚਾ ਸਕੂਟਰ ਤਾਂ ਕੀ ਚੀਜ਼ ਅਸੀਂ ਤੈਨੂੰ ਗੱਡੀ ਚੜਾ ਦਿਆਂਗੇ ਠੀਕ ਹੈ ਬਾਬਾ ਜੀ ਨਹੀਂ ਨਹੀਂ ਮੇਰਾ ਮਤਲਬ ਹੈ ਤੈਨੂੰ ਕਾਰ ਤੇ ਚੜਾ ਦਿਆਂਗੇ ਨਹੀਂ ਨਹੀਂ ਬਾਬਾ ਜੀ ਸਕੂਟਰ ਹੀ ਬਹੁਤ ਹੈ ਤੇਰੀ ਮਰਜ਼ੀ ਹੈ ਪਰ ਸਾਡਾ ਦਿੱਤਾ ਹੋਇਆ ਝੁਰਲੂ ਮੰਤਰ ਸਾਂਭ ਕੇ ਰੱਖੀ ਲੈ ਸੁਣ ਅੱਜ ਹੀ ਸਕੂਲ ਦੇ ਖਾਤੇ 'ਚ ਬੈਂਕ 'ਚੋਂ 10,000 ਰੁਪਇਆ ਕਢਾ ਲਾ ਸਰਕਾਰ ਨੂੰ ਲਿਖ ਕੇ ਦੇ ਦੇ ਕਿ ਬੱਚਿਆਂ ਦੇ ਨਹਾਉਣ ਵਾਸਤੇ ਸਕੂਲ 'ਚ ਤਲਾਬ ਪੁੱਟਿਆ ਗਿਆ ਜੀ ਤੇ 10,000 ਰੁਪਇਆ ਖਰਚਾ ਗਿਆ ਅੱਛਾ ਜੀ ਤਲਾਬ ਪੁੱਟਣ ਦੀ ਕੋਈ ਲੋੜ ਨਹੀਂ ਫਿਰ ਜੀ ਫਿਰ 15 ਕੁ ਦਿਨਾਂ ਬਾਅਦ ਉਸੇ ਖਾਤੇ 'ਚ 5,000 ਰੁਪਇਆ ਹੋਰ ਕਢਾ ਲਈ ਤੇ ਲਿਖ ਕੇ ਦੇ ਦੀ ਕਿ ਤਲਾਬ ਦੀਆਂ ਪੌੜੀਆਂ ਦੀ ਹਾਲਤ ਬੜੀ ਖਸਤਾ ਹੋ ਚੁੱਕੀ ਸੀ ਇਸ ਕਰਕੇ ਮੁਰੰਮਤ ਕਰਾਉਣੀ ਜ਼ਰੂਰੀ ਸਮਝੀ ਗਈ ਠੀਕ ਹੈ ਜੀ ਹੋ ਗਿਆ 15,000 ਹਾਂਜੀ ਮਹੀਨੇ ਦੇ ਅਖੀਰ 'ਚ ਉਸੇ ਖਾਤੇ 'ਚੋਂ 10,000 ਰੁਪਇਆ ਹੋਰ ਕਢਾ ਲਈ ਤੇ ਸਰਕਾਰ ਨੂੰ ਲਿਖ ਕੇ ਦੇ ਦੀ ਕਿ ਤਲਾਬ ਥੋੜ੍ਹਾ ਜਿਹਾ ਡੂੰਘਾ ਪੱਟਿਆ ਗਿਆ ਇਸ ਕਰਕੇ ਬੱਚਿਆਂ ਦੇ ਡੁੱਬ ਕੇ ਮਰਨ ਦੇ ਖਤਰੇ ਨੂੰ ਧਿਆਨ 'ਚ ਰੱਖਦੇ ਹੋਏ ਤਲਾਬ ਨੂੰ ਮਿੱਟੀ ਨਾਲ ਬੰਦ ਕਰ ਦਿੱਤਾ ਗਿਆ ਉੱਤੇ 10,000 ਰੁਪਇਆ ਖਰਚਾ ਆ ਗਿਆ ਨਾ ਤਲਾਬ ਪੱਟਣ ਦੀ ਲੋੜ ਹੈ ਨਾ ਮੁਰੰਮਤ ਦੀ ਨਾ ਬੰਦ ਕਰਨ ਦੀ 25,000 ਰੁਪਏ ਦਾ ਨਵਾਂ ਚੇਤਕ ਸਕੂਟਰ ਲੈ ਲਈ ਮੌਜਾਂ ਮਾਰੀ ਬਾਬਾ ਜੀ ਸਕੂਟਰ ਤਾਂ ਆ ਜਾਊਗਾ ਪਰ ਉਹਦੇ 'ਚ ਪੈਟਰੋਲ ਵੀ ਤਾਂ ਪਵਾਉਣਾ ਪਊ ਉਹਦੇ ਵਾਸਤੇ ਪੈਸੇ ਕਿੱਥੇ ਦੇਊਂਗਾ ਉਹ ਕੋਈ ਗੱਲ ਨਹੀਂ ਉਹਦਾ ਵੀ ਹੱਲ ਕਰ ਦੇਣਾ ਤੇਰੇ ਸਕੂਲ 'ਚ ਕਿੰਨੇ ਬੱਚੇ ਨੇ 300 ਦੇ ਕਰੀਬ ਨੇ ਜੀ ਅੱਛਾ 300 ਨੇ ਸਾਰਿਆਂ ਨੂੰ ਜਾ ਕੇ ਕਹਿ ਦੇ ਕਿ ਜਾਓ ਏ ਘਰੋਂ 5-5 ਰੁਪਈਏ ਲੈ ਕੇ ਆਓ ਸਰਕਾਰ ਨੇ ਆਖਿਆ ਕਿ ਬੱਚਿਆਂ ਨੂੰ VCR ਤੇ ਫਿਲਮਾਂ ਦਿਖਾਇਆ ਕਰੋ ਫਿਲਮਾਂ ਦੇਖਣ ਵਾਸਤੇ ਅੱਜ ਕੱਲ੍ਹ ਦੇ ਬੱਚੇ ਭਾਵੇਂ ਚੋਰੀ ਕਰਕੇ ਲੈ ਕੇ ਆਉਣ ਪਰ ਲੈ ਕੇ ਜ਼ਰੂਰ ਆਉਣਗੇ 300 ਨੂੰ 5 ਨਾਲ ਗੁਣਾ ਕਰਿਆ ਹੋ ਗਏ 1500 ਹਾਂਜੀ 200 ਦਾ ਕਿਰਾਏ ਤੇ VCR ਤੇ 1300 ਦਾ ਪੈਟਰੋਲ ਤੈਨੂੰ ਸਾਰਾ ਮਹੀਨਾ ਨਹੀਂ ਮੁੱਕਦਾ ਜਾ ਬੱਚਾ ਇਸੇ ਤਰ੍ਹਾਂ ਹਰੇਕ ਮਹੀਨੇ ਬੱਚਿਆਂ ਨੂੰ ਫਿਲਮਾਂ ਦਿਖਾਉਂਦਾ ਰਹੀਂ ਤੇ ਆਪਣੇ ਸਕੂਟਰ 'ਚ ਤੇਲ ਪਵਾਉਂਦਾ ਰਹੀਂ ਜੈ ਹੋ ਸੰਤਾ ਦੀ ਜੈ ਹੋ ਬਾਬਾ ਜੀ ਤੁਸੀਂ ਮੇਰੀਆਂ ਅੱਖਾਂ ਖੋਲਦੀਆਂ ਜਾਉਂਦਾ ਰਹੇ ਬੱਚਾ ਰੱਬ ਤੈਨੂੰ ਧੋਖੇਬਾਜ਼ ਬਣਾਵੇ ਸਾਡੀਆਂ ਪੁੱਠੀਆਂ ਸਲਾਹਾਂ ਤੇਰੇ ਨਾਲ ਨੇ ਅਲਖ ਨਰੰਜਨ ਮਹੰਤ ਠੱਗ ਦਾਸ ਦਾ ਡੇਰਾ ਦੁਖੀਆਂ ਦਾ ਰਹਿਣ ਬਸੇਰਾ ਹਾਂ ਬੀਬੀ ਤੈਨੂੰ ਕੀ ਦੁੱਖ ਹੈ ਬਾਬਾ ਜੀ ਮੈਂ ਆਪਣੇ ਘਰ ਵਾਲੇ ਤੋਂ ਬਹੁਤ ਦੁਖੀ ਆ ਕੋਈ ਗੱਲ ਨਹੀਂ ਬੀਬਾ ਤੂੰ ਮੈਨੂੰ ਆਪਣਾ ਘਰ ਵਾਲਾ ਹੀ ਸਮਝ ਕੀ ਆਖਿਆ ਬਾਬਾ ਜੀ ਨਹੀਂ ਨਹੀਂ ਮੇਰਾ ਮਤਲਬ ਹੈ ਤੂੰ ਮੈਨੂੰ ਬਗਾਨਾ ਨਾ ਸਮਝ ਖੁੱਲ ਕੇ ਦੁੱਖ ਦੱਸ ਮੈਂ ਕੀ ਦੱਸਾਂ ਬਾਬਾ ਜੀ ਮੈਂ ਆਪਣੇ ਘਰ ਵਾਲੇ ਦੀ ਬਹੁਤ ਸੇਵਾ ਕਰਦੀ ਆ ਅੱਛਾ ਉਹਦੀਆਂ ਲੱਤਾਂ ਘੁੱਟਦੀ ਆ ਸਿਰ ਘੁੱਟਦੀ ਆ ਬਾਹਾਂ ਘੁੱਟਦੀ ਆ ਪਰ ਉਹ ਫੇਰ ਵੀ ਮੈਨੂੰ ਗਾਲਾਂ ਦੇਣ ਤੋਂ ਨਹੀਂ ਹਟਦਾ ਦੱਸੋ ਮੈਂ ਕੀ ਕਰਾਂ ਕਰਨਾ ਕੀ ਆ ਬੱਚਾ ਜਦੋਂ ਤੂੰ ਲੱਤਾਂ ਘੁੱਟਦੀ ਆ ਬਾਹਾਂ ਘੁੱਟਦੀ ਆ ਸਿਰ ਘੁੱਟਦੀ ਆ ਇੱਕ ਦਿਨ ਗਾਲ ਘੁੱਟਦੇ ਸਿਆਪਾ ਮੁੱਕ ਜਾਊਗਾ
अफसर सरकारी खा लो सरकार की दौलत सारी, तुसी लोगों की मत मारी, धोखेबाजी की अग बलती रहे, हेरा फेरी चलती रहे। अगला माड़ी किस्मत वाला कौन है बई? बाबा जी मैं पंजाबी कलाकार हाँ जी, 30 साल हो गए उन्होंने रियाज करते जी, कोई कंपनी मेरी कैसे रिकॉर्ड नहीं करती, मैं पूरा सुरते ताल च गाँव बाबा जी। आही तो दुख है बच्चा, तू सुरते ताल च गाँव है, जे बेसुरा ते बेताला होया होंदा हुण बहजा बहजा होई पई होंगी। चल कोई गल नहीं, हजे भी डुले बेरां दा कुछ नहीं बिगड़िया, अपनी घरवाली दे गहने वेच के टैलीविजन ते 3-4 गीत लवा दे, किसे तो करजा लैके कैसेट रिकॉर्ड करा दे, तेरा बेड़ा पार हो जूगा। जा साडियां पुठियां सलाहां तेरे नाल ने, झुल्लू मात्र तेरे नाल, रब तैनूं बेसुरा बना दे, ताहीं तां असीं कहिंदे आ जकारा रिश्वत खोरी दा ओए ठगी चोरी दी जय। जय बोलो रिश्वत खोरी दी जय बोलो, बेईमानी कपड़े चोरी दी जय बोलो, जय बोलो रिश्वत खोरी दी जय बोलो, बेईमानी कपड़े चोरी दी जय बोलो। अफसर बोलन जय रिश्वत दी, पीयन बोलन जय रिश्वत दी, बोलो ठगी ठोरी दी जय बोलो, बेईमानी कपड़े चोरी दी जय बोलो। साद बना देवे कम बिगड़े ठीक करा देवे, चोरानू साद बना देवे कम बिगड़े ठीक करा देवे, बिन पढ़िया डिग्री एमए दी 5 मिनटा विच दबा देवे, बस खुले दिल नाल अफसर कोल, खुले दिल नाल अफसर कोल रिश्वत दी शक्कर पोरी दी जय बोलो, जय बोलो रिश्वत खोरी दी जय बोलो, जय बोलो रिश्वत खोरी दी जय बोलो, मास्टर बोलन जय रिश्वत दी, डॉक्टर बोलन जय रिश्वत दी, बोलो ठगी ठोरी दी जय बोलो, जय बोलो रिश्वत खोरी दी जय बोलो। काका बेरोजगार फिरे जा किते दाखला मिलदा नहीं, ये काका बेरोजगार फिरे जा किते दाखला मिलदा नहीं, कोई सेल टैक्स जा इनकम वाला अफसर दर तो हिलदा नहीं, सोचा विच पैन दी लोड़ नहीं, फिक्र करन दी लोड़ नहीं, तुसी चाबी लबो तजोरी दी जय बोलो, जय बोलो रिश्वत खोरी दी जय बोलो, बेईमानी कपड़े चोरी दी जय बोलो, पुलिस भी बोले जय रिश्वत दी, चोर भी बोलन जय रिश्वत दी, बोलो ठगी ठोरी दी जय बोलो, जय बोलो रिश्वत खोरी दी जय बोलो। कद नगद तो नगद कद सूट केस कद बंद डब्बिया विच आउंदी है, कद नगद तो नगद कद सूट केस कद बंद डब्बिया विच आउंदी है, पर बड़ी दयालू रिश्वत जो बेड़े नू पार लगाउंदी है, माना सांभी चल आउंदी बांसला सांभी चल, कर आई नी लक्ष्मी मोड़ी दी जय बोलो, जय बोलो रिश्वत खोरी दी जय बोलो, बेईमानी कपड़े चोरी दी जय बोलो, लीडर बोलन जय रिश्वत दी, वोटर बोलन जय रिश्वत दी, बोलो ठगी ठोरी दी जय बोलो, जय बोलो फुलका तोरी दी जय बोलो, जय बोलो रिश्वत खोरी दी जय बोलो, जय बोलो फुलका तोरी दी जय बोलो, जय बोलो ठगी ठोरी दी जय बोलो। हुण की स्कीमां जीआं बनाई जाना? ओ मैं हुण स्कीम करदा वी यार, हुण ब्याह करवा लईए। अच्छा ब्याह दीआं स्कीमां तैनूं कदों तों आउण लग पईआं बई? ओए हुण मैनूं पता लग गया यार वी ब्याह बिना तां घर दे वी इज्जत नहीं करदे। क्यों की गल होई? आ परसों चौथे मेरी भाभी जी बीमार हो गई सी, बुखार चढ़ गया सी। अच्छा साडे घर दे ना बड़े वड्डे डाक्टर नूं बुला के लेके आए, शहरों दा इलाज करवाया। ठीक है। कल मैं बीमार हो गया, पता की कीता? की कीता? साडे घर दे डंगर डाक्टर नूं बुला ले। अच्छा अच्छा ओ डंगर डाक्टर जिहड़ा थथला के बोलदा
ਉਹਦੀਆਂ ਯਾਰ ਕਹਾਣੀਆਂ ਬਹੁਤ ਸੁਣੀਆਂ। ਲੈ ਇੱਕ ਕਹਾਣੀ ਮੈਂ ਇੱਥੋਂ ਸੁਣ ਲਾ। ਸੁਣਾ। ਉਹਦੇ ਰਿਸ਼ਤੇ ਵੇਲੇ ਦੀ ਗੱਲ ਹੈ। ਅੱਛਾ, ਤੈਨੂੰ ਪਤਾ ਡੰਗਾ ਡਾਕਟਰ ਦੇ ਉਹਦਾ ਸਾਰਾ ਪਰਿਵਾਰ ਥਥਲਾ ਕੇ ਬੋਲਦਾ। ਹਾਂ, ਸਾਰੇ ਥਥਲਾ ਕੇ ਬੋਲਦੇ। ਜਿਹੜੇ ਕੁੜੀ ਵਾਲੇ ਦੇਖਣ ਆਏ ਸੀ ਉਹ ਵੀ ਥਥਲਾ ਕੇ ਬੋਲਦੇ ਸੀ। ਅੱਛਾ, ਉਹ ਕਹਿੰਦੇ ਮੈਂ ਮੁੰਡਾ ਕੀ ਕਰਦਾ ਜੀ? ਡੰਗਾ ਡਾਕਟਰ ਦਾ ਬਾਪੂ ਕਹਿੰਦਾ ਮੁੰਡਾ ਸਾਡਾ ਡੈ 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 ਡੰਗੇ ਰਹੇ। ਅੱਛਾ, ਉਹ ਕੁੜੀ ਵਾਲੇ ਨੇ ਪੁੱਛਿਆ, ਕੁੜੀ ਵਾਲੇ ਕਹਿੰਦੇ ਤੂੰ ਹੀ ਦੱਸ ਦੇ ਕਾਕਾ ਤੂੰ ਕੀ ਕਰਦਾ? ਡੰਗਾ ਡਾਕਟਰ ਕਹਿੰਦਾ ਮੈਂ ਡੈ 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 ਡੰਗੇ ਰਹੇ ਜੀ। ਅੱਛਾ, ਉਹ ਡੰਗਾ ਡਾਕਟਰ ਨੂੰ ਕੱਲਾ ਡੰਗਰ ਹੀ ਕਹੀ ਗਏ ਕਹੀ ਗਏ। ਮੁੰਡੇ ਵਾਲੇ ਨੇ ਪੁੱਛਿਆ, ਮੁੰਡੇ ਵਾਲੇ ਕਹਿੰਦੇ ਕੁੜੀ ਕੀ ਕਰਦੀ ਹੈ ਜੀ? ਅੱਛਾ, ਕੁੜੀ ਵਾਲੇ ਕਹਿੰਦੇ ਕੁੜੀ ਸਾਡੀ ਕਲੈਂਕ ਲੱਗੀ ਹੋਈ ਹੈ। ਅੱਛਾ, ਉਹ ਕਹਿੰਦੇ ਕੀ ਕਰਦੀ ਹੈ? ਉਹ ਕਹਿੰਦੇ ਕਲੈਂਕ ਲੱਗੀ ਹੋਈ ਹੈ। ਅੱਛਾ ਅੱਛਾ, ਉਹ ਕੁੜੀ ਕਲਰਕ ਨੂੰ ਕਲਾਂਕੀ ਕਹੀ ਗਏ। ਓਏ ਹੋਏ ਹੋਏ, ਉਹ ਹੁਣ ਤਾਂ ਫਿਰ ਤੂੰ ਦਿਲ ਚ ਵਿਆਹ ਦੇ ਲੱਡੂ ਵਾਵਾ ਪੋਰਨ ਲੱਗ ਪਿਆ। ਉਹ ਪੁੱਛਣਾ ਯਾਰ, ਹੁਣ ਤਾਂ ਰਾਤ ਨੂੰ ਸੁਪਨੇ ਚ ਵੀ ਵਿਆਹ ਹੋਈ ਜਾਂਦੇ ਰਹਿੰਦੇ ਨੇ। ਅੱਛਾ, ਰਾਤ ਸੁਪਨੇ ਚ ਮੇਰਾ ਵਿਆਹ ਹੋ ਗਿਆ? ਅੱਛਾ, ਉੱਥੇ ਕੁੜੀਆਂ ਮੈਨੂੰ ਦੋਹੇ ਗਾ ਰਹੀਆਂ। ਕਿਵੇਂ? ਇੱਕ ਕੁੜੀ ਨੇ ਗਾਇਆ ਚਾਰੇ ਪਾਈ ਅਮਲੀ ਬੀਰਾ ਰੋਟੀਆਂ ਕਰ ਦੇ ਵੇ ਹਰਾਮ, ਚਾਰਾਂ ਨੂੰ ਲੱਗੀਆਂ ਉਲਟੀਆਂ ਕੋਈ ਚਾਰਾਂ ਨੂੰ ਲੱਗਿਆ ਵੇ ਵੀਰਨ ਮੇਰਿਆ ਜ਼ੁਕਾਮ। ਇੱਕ ਹੋਰ ਕੁੜੀ ਨੇ ਗਾਇਆ ਅੱਛਾ ਹਾਥੀਆਂ ਵਰਗੀ ਬੈਠਣੀ ਵੀਰਾ ਗਦਿਆਂ ਵਰਗੀ ਵੇ ਤੋਰ, ਕੁੱਤਿਆਂ ਵਰਗੀ ਸੁੰਘਣੀ ਵੇ ਤੇਰਾ ਬੋਤੇ ਵਰਗਾ ਵੇ ਗੁੱਸਾ ਨਹੀਂ ਉਹ ਮੰਨਣਾ ਬੋਲ। ਫਿਰ ਮੇਰੀ ਭਾਬੀ ਨੇ ਦੋਹਾ ਗਾਇਆ ਅੱਛਾ ਕਹਿੰਦੀ ਪੁੱਠੀ ਵੀ ਤੇਰੀ ਖੋਪੜੀ ਪੁੱਠਿਆ ਕੁਲਫੀ ਵੇਚੀ ਵੇ ਗਰਮ ਮਿਰਚਾਂ ਕਰਦੈ ਮਿੱਠੀਆਂ ਤੈਨੂੰ ਛੋਟੇ ਵੱਡੇ ਦੀ ਵੇ ਦਿਓਰ ਸੁਲੱਖਣਾ ਨਾ ਸ਼ਰਮ।